चोरी चिकारी करना आप कानून को लापरवाही करता है, समझदार चुरम ये मगर करता है। ओ नोटे वे के जिसले हो रवे ईमान वाला ते सुस्ती अमली कुताइया हो ए वे चुरम समझ आ गई गल दी ए चुरम ने फरमाया सारे ने हो जान ते रब दा स्वाद ना कुछ नहीं दे सारे बर्बाद हो जान ते रब दा बगाड़ ना कुछ नहीं दे सिर्फ रब वेंदा केड़ा मेरी मनदा ते केड़ा नहीं मनदा और तीजा की रब ने फरमाया फहबब तो मेनू अपने हबीब नाल प्यार हो गया जिसने मोहब्बत हो गई ना मेरा महबूब है फिर जो कुछ चंगी शायद अपना महबूब हो ना फिर मुहिब का दिल करता है कोई यह हो जरा वे आते सुबह जेड़ा देख के आते सुभान अल्लाह वाह भाई वाह कितना आला महबूब है अल्लाह मैली नजरे ना देखे हाय हाय मैली नजरे ना देखे यारन देखे ते तारीफ नहीं करे एक ते तौहीद दूजी हाकमियत के एक रब के महबूब का लिया देखा केड़ा मंगदा ते केड़ा नहीं मंगदा अल्लाह खुश होगा जेड़ा आखेगा तेरे महबूब तो सदके जाइए क्या खूबसूरत आके सरवर काफरी
اپنا چولا چین بستر منجی ووٹ دے کر پنڈو پنڈ پھرن ڈے تھے لاگے جانور پایا جائے اللہ کی آیا میں اللہ نے اللہ تو تین کھڑ چلی میں گرمی دن بڑی دیر کی گل میں ایپٹ آباد بڑا اچھا علاقہ ہے پورا نام کیا ہے بڑا خاموش میں کہ چلو مہینہ گزار میں گرمی اندر میں بچوں کو چھوٹے چھوٹے سب میں تو لے کے اسی چلے کیونکہ اس کرائے دن میں ایک نام پنجاب ریجیمنٹ کا میوزک سینٹر فوجیاں کا میں بھی کوٹھی سے اس کرائے دن لے لی اسی اسے ٹھہرے جس ہے نا جو میں دیکھا کہ کچھ فوجی نا انہوں نے وہ پایا پہاڑ چکے یا تو فکر کر انہیں کہہ جی انہوں نے ڈسپلن کی خلاف ورزی کی سینئر جڑے نے انہوں نے تعظیم نہیں کی پروٹوکول یہ پٹھو لا دماغ میں اپنی تجویز اپنی رب نے آخر نبی کے گستاخ میں پٹھو لا دینا پھر وہ پنڈو پنڈ بیٹھا اللہ نے پٹھو لا دے بندے بڑے بھولے نے رب نے آخر اندروں بڑے بے ایمان نے اللہ کا نام لیتے ہیں جڑے میرے نبی تو دور ہیں نا ہاں میں قرآن پیش کرنا اللہ کا قرآن پیش کرنا فرمایا بند رکھے سبحان اللہ سے پڑھ لو یہ جتیاں کا کلام ہے جنت جڑا پہلا کلام ہوگا سبحان اللہ سبحان اللہ اللہ کا قرآن پیش کرنے نے فرمایا قیامت آنے والی ہے قیامت بڑا قیامت آنے میں کیا ہو سارا کام ہی مکے جنا سارے ملک چ رولا پہ قیامت آ جائے بچے مولوی ٹور جان بچے دوجے ٹور جائے پچھے وردی کا رولا پیا سی تو میرے لاہور سے آ گیا کیونکہ شاہ جی ٹاٹا وردی سے مطلب کہڑا ہے کی خیال میں کیا کھاتا آگے مولوی آدھے نے وردی لا میں کیا وہ مشکل ہے میں لگا آگے نہیں جی انہوں نے مطلب وردی لا چڑے میں کیا کیوں آگے میں کہہ تو کیا میں بند میں نہیں لگی تو اڈا کی خیال ہے میں کیا خیال ساڈا کی ہونا ہے جیڑا فیصلہ ہویا ساڈے ہاتھ وچ ہوے سبحان اللہ واہ واہ میں کہ جیڑا فیصلہ ہویا ساڈے ہاتھ وچ مولوی نے وردی نا او اگے نہیں لگی تے میں کہ پھر فیصلہ ساڈے ہاتھ وچ ہی ہوے اگے کیوں میں کہ جے انہاں دی لے گئی تاں وی سبحان اللہ جی او دی لے گئی تاں وی سبحان اللہ جی بھی لے گئی
ਫੈਸਲਾ ਸਾਡੇ ਹੱਥ ਚ ਹੀ ਹੋਵੇਗਾ। ਬੜੇ ਹੋ ਕੇ ਭਰ ਗਏ, ਮੈਂ ਕਿਹਾ ਹੁਣ ਤੇ ਕਿਆਮਤ ਵੀ ਰੌਲਾ ਨਾਲ ਹੀ ਮੁੱਕ। ਅੱਲਾਹ ਕਿਆਮਤ ਆਉਣੇ ਵਾਲੀ ਹੈ, ਬੜਾ ਤਰੀਕੇ ਦੀ ਕਿਆਮਤ। ਉਹਦੀ ਵਜ੍ਹਾ ਵੀ ਮੈਂ ਤੁਹਾਨੂੰ ਦੱਸਦਾ ਕਿਉਂ ਤਰੀਕੇ, ਉਹਦੀ ਵਜ੍ਹਾ ਕਰਤੂਤਾਂ ਦੁਨੀਆਂ ਦਾ ਪਤਾ ਹੁੰਦਾ, ਕਰਤੂਤਾਂ ਦਾ ਪਤਾ ਹੁੰਦਾ ਕੀ ਹੋਣਾ। ਵੇਖੋ ਜੀ ਕਿਆਮਤ ਵਾਲੇ ਦਿਨ ਸਾਰ ਕਿਆਮਤ ਦਾ ਮੈਂ ਤੁਹਾਨੂੰ ਮੁਖਤਸਰ ਤੌਰ ਕਰਾ ਕੇ ਪੁੱਛਾਂਗਾ। ਕਿਆਮਤ ਦੀ ਡੈਫੀਨੇਸ਼ਨ ਦੱਸ ਦਿੰਦਾ ਕੀ ਹੈ। ਕਿਆਮਤ ਸਾਡੀ ਸੱਚਾਈ ਦਾ ਦਿਨ ਹੈ, ਇਹ ਗੱਲ ਯਾਦ ਰੱਖਣਾ। ਕਿਆਮਤ ਸਾਡੀ ਸੁਨੀਆਂ ਦੀ ਸੱਚਾਈ ਦਾ ਦਿਨ, ਮੇਰੇ ਨਬੀ ਦੀ ਇੱਜ਼ਤ ਅਫਜ਼ਾਈ ਦਾ ਦਿਨ ਤੇ ਬਾਕੀ ਸਾਰੇ ਬਾਦਲ ਗਰੋਹ ਜਿਹੜੇ ਨੇ ਉਹਨਾਂ ਦੀ ਰਸਵਾਈ ਦਾ ਦਿਨ। ਮੈਂ ਐਵੇਂ ਗੱਲ ਨਹੀਂ ਕੀਤੀ, ਮੈਂ ਅਧੀਸ ਪੇਸ਼ ਕਰ। ਉਹਨਾਂ ਦੀ ਰਸਵਾਈ ਦਾ ਦਿਨ, ਸਾਡੀ ਸੱਚਾਈ ਦਾ ਦਿਨ, ਮੇਰੇ ਨਬੀ ਦੀ ਇੱਜ਼ਤ ਅਫਜ਼ਾਈ ਦਾ ਦਿਨ। ਸ਼ਾਹਜੀ ਕਿਵੇਂ ਮੈਂ ਤਾਂ ਪੇਸ਼ ਕਰਦਿਆਂ ਤੋਂ ਮੈਂ ਐਵੇਂ ਕਦੀ ਗੱਲ ਨਹੀਂ ਕੀਤੀ, ਸਮਾਧਾਰੀ ਨਾਲ ਗੱਲ ਕਰਦਾ। ਕਿਆਮਤ ਵਾਲੇ ਦਿਨ ਮੈਂ ਕਿਹਾ ਅਧੀਸ ਨਾ ਖਾਵਾਂ, ਮੂੰਹ ਮੰਗਿਆ ਇਨਾਮ ਦੇ ਦਿਆਂਗਾ। ਇੱਕ ਬੰਦੇ ਨਾਲ ਉੱਥੇ ਸੜਕ 'ਤੇ ਖਲੋ ਕੇ ਝੂਠ ਬੋਲੀਏ, ਕੁਰਾਨਾ ਦਾ ਲਾਂਤ ਲਾ ਦੇਣੀ। ਦਸਾਂ ਵੀਹਾਂ ਬੰਦੇ ਨੇ ਝੂਠ ਬੋਲੇ, ਉਦੋਂ ਵੱਡਾ ਲਾਂਤੀ। ਇਹਨਾਂ ਹਜ਼ਾਰਾਂ ਦੇ ਜਮਾਤ ਝੂਠ ਬੋਲੇ, ਉਦੋਂ ਵੱਡਾ ਲਾਂਤੀ। ਨਮਾਜ਼ ਸੁਲਾਹ ਸਾਦਾਤ ਦੀ ਮੌਜੂਦਗੀ ਝੂਠ ਬੋਲੇ, ਉਦੋਂ ਵੱਡਾ ਲਾਂਤੀ। ਅਤੇ ਗੱਲ ਸੱਚੀ ਹੋਵੇ, ਜਿਹੜਾ ਨਾ ਮੰਨੇ ਸਾਰਿਆਂ ਤੋਂ ਵੱਡਾ ਲਾਂਤੀ। ਕਿਉਂ ਜੀ ਠੀਕ ਹੈ, ਬੋਲੋ ਵੀ। ਇਹ ਵਿਖਾਉਣਾ ਮੇਰੇ ਕੰਮ ਜ਼ਿੰਮੇ ਮੇਂ, ਵਿਖਾਉਣਾ ਮੇਰੇ ਜ਼ਿੰਮੇ, ਨਾ ਵਿਖਾਵਾਂ ਮੂੰਹ ਮੰਗਿਆ ਹੀ ਨਾ ਦੇ ਦੇ। ਅਧੀਸ ਮੈਂ ਵਿਖਾ ਦੇ, ਸੁਣੋ ਜ਼ਰਾ ਅਧੀਸ। ਕਿਆਮਤ ਵਾਲੇ ਦਿਨ ਸਾਰੀ ਕਾਇਨਾਤ, ਕਿਸੇ ਨੂੰ ਪੰਜਾਬੀ ਤਰਜਮਾ ਬਾਪ ਬਾਬਾ ਸਾਹਿਬ ਸਵਾ ਮੇਲੇ ਤੇ ਸੂਰਜ ਤਾਂਬੇ ਦੀ ਜ਼ਮੀਨ, ਸਾਰੇ ਲੋਕਾਂ ਕੰਗੇ ਕੰਗੇ ਹੋਣ ਕਿਤੇ ਕੋਲ ਜਾਈਏ। ਕਿਉਂਕਿ ਉਦੋਂ ਕੋਈ ਮੌਲਵੀ ਏ, ਪੀਰ ਏ, ਛੋਟਾ ਵੱਡਾ ਹੈ, ਗਰੀਬ ਏ, ਅਮੀਰ ਏ, ਸ਼ਾਹ ਏ, ਕਦਾ ਏ, ਕੋਈ ਸਿਪਾਹੀ ਏ, ਥਾਣੇਦਾਰ ਏ, ਐਸਪੀ ਏ, ਉਹ ਕੋਈ ਜਰਨਲ ਏ, ਕਰਨਲ ਏ। ਉਦੋਂ ਬੁਸ਼ ਨਹੀਂ ਹੋਣਾ ਜਿਹਦੇ ਵੱਲ ਭਾਜਪਾ ਟੁੱਟ ਜਾਂਦਾ, ਉਦੋਂ ਉਹਨੂੰ ਵੀ ਲਿੱਤਰ ਪੈਂਦੇ ਹੋਣੇ ਨੇ ਜ਼ਰੀਰ ਨੂੰ। ਉੱਥੇ ਕੰਮ ਜਿਸਲੇ ਸਾਰੇ ਚੰਗੇ ਹੋਏ ਹੋਣੇ, ਉਹਨਾਂ ਆਖਣਾ ਪਿਓ ਹੁਣ ਕਿਤੇ ਆ ਗਿਆ। ਉਹਨਾਂ ਆਖਣਾ ਪਿਓਵਾਂ ਨੂੰ ਪੁੱਤਰਾਂ ਨਾਲ ਬੜਾ ਪਿਆਰ ਹੁੰਦਾ। ਅਤੇ ਹਜ਼ਰਤ ਆਦਮ ਕਬੂਲ ਬਸ਼ਰ ਕੁੱਲ ਇਨਸਾਨਾਂ ਦੇ ਬਾਪ ਨੇ। ਆ ਕਈ ਪੜ੍ਹੇ ਲਿਖੇ ਜਿਹੜੇ ਬਹੁਤੇ ਹੋ ਜਾਂਦੇ, ਨਹੀਂ ਇਨਸਾਨ ਇੱਕ ਜਾਨਵਰ ਸੀ ਜਿਹੜਾ ਸਟਰਗਲ ਕਰਦਾ ਕਰਦਾ ਬਾਂਦਰ ਬਣਿਆ, ਬਾਂਦਰ ਤੋਂ ਚੱਲਦਾ ਚੱਲਦਾ ਫਿਰ ਅੱਗੇ ਇਨਸਾਨ ਬਣਿਆ। ਮੈਂ ਕਿਹਾ ਬਾਂਦਰ ਦੀ ਔਲਾਦ ਤੁਸੀਂ ਹੋ ਗਏ, ਅਸੀਂ ਤੇ ਆਦਮ ਦੀ ਔਲਾਦ, ਅਸੀਂ ਤੇ ਅੱਲਾਹ ਦੇ ਕੁਰਾਨ ਦੀ ਮਾਂ ਰੱਖਦੇ ਹਾਂ ਜੋ ਮੇਰੇ ਰੱਬ ਆਖਿਆ। ਸਾਰੇ ਆਖਣਗੇ ਬਾਪ ਨੂੰ ਪੁੱਤਰਾਂ ਨਾਲ ਬੜਾ ਪਿਆਰ ਹੁੰਦਾ। ਸਾਰੀ ਕੌਮ ਰਲ ਕੇ ਜਨਾਬ ਆਦਮ ਅਲੈਹਿਸ ਸਲਾਮ ਵੱਲ ਚਲੇਗੀ, ਅੱਬਾ ਜੀ ਆਓ ਮੇਰਾ ਬੇਟਾ ਕਿੱਧਰ ਆਇਓ। ਵਿੱਚੇ ਹਿੰਦੂ, ਸਿੱਖ, ਈਸਾਈ, ਮੁਸਲਮਾਨ, ਕਾਫਰ, ਫਸਕ, ਫਾਜਰ, ਨੇਕ, ਬਦ, ਯਹੂਦੀ, ਈਸਾਈ, ਹਿੰਦੂ, ਸਿੱਖ, ਈਸਾਈ, ਬੁੱਧ, ਮਤ, ਜਿੰਨੇ, ਕਿਉਂਕਿ ਹਰ ਇਨਸਾਨ ਦੇ ਬਾਪ ਹੋਵੇ, ਇਨਸਾਨ ਦੇ ਬਾਪ ਸਾਰੇ ਰਲ ਕੇ ਜਾਣਗੇ ਜਨਾਬ ਆਦਮ। ਹਦੀਸ ਦੱਸਦੀ ਹੈ ਵੀ ਹਦੀਸ ਨਾ ਹੋਵੇ, ਮੈਂ ਮੁਜਰਮ ਆਖਾਂਗੇ ਅੱਬਾ ਜੀ ਆਓ ਮੇਰਾ ਬੇਟਾ ਕਿੱਧਰ ਆਇਆ। ਅੱਬਾ ਜੀ ਬੜਾ ਔਖਾ ਵੇਲਾ ਆ ਗਿਆ, ਕੋਈ ਸਾਡੀ ਮਦਦ ਕਰੋ। ਹਦੀਸ ਮੈਂ ਵਿਖਾਨਾ ਵਾ, ਜਾ ਕੇ ਮਦਦ ਦੀ ਅਪੀਲ ਕਰਨਗੇ, ਹਜ਼ੂਰ ਕੋਈ ਸਾਡੀ ਮਦਦ ਹੋਵੇ, ਮਿਹਰਬਾਨੀ ਹੋ ਜਾਂਗੇ, ਉਹਨਾਂ ਕੋਲ ਚਲੇ ਜਾਓ, ਫਿਰ ਨੂਹ ਅਲੈਹਿਸ ਸਲਾਮ ਕੋਲ ਜਾ ਕੇ ਮਦਦ ਦੀ ਅਪੀਲ ਕਰਨਗੇ, ਉਹ ਵੀ ਆਖਣਗੇ ਇਲਹਾਕ ਇਲਾ ਗੈਰੀ, ਇੱਕ ਨਬੀ ਤੋਂ ਦੂਜਾ ਨਬੀ, ਦੂਜੇ ਤੋਂ ਤੀਜਾ, ਤੀਜੇ ਤੋਂ ਚੌਥਾ, ਚੌਥੇ ਤੋਂ ਪੰਜਵਾਂ, ਸਾਰੇ ਖਲੀਲ ਖਲੀਲ ਨਬੀ ਨਬੀਆਂ ਕੋਲ ਜਾਣਗੇ, ਮਦਦ ਮੰਗਣ ਵਾਸਤੇ। ਕਾਹਦੇ ਆਸਰੇ ਬੋਲੋ, ਇਹ ਬੜਾ ਔਖਾ ਵੇਲਾ ਹੈ, ਮੁਸ਼ਕਲ ਵੇਲਾ ਹੈ, ਹਜ਼ੂਰ ਸਾਡੀ ਮਦਦ ਕਰੋ। ਜਿਸ ਵੇਲੇ ਮਦਦ ਮੰਗਣ ਜਾਣਗੇ ਪਤਾ ਲੱਗ ਜਾਣਾ ਸੁਸੀ ਸੱਚੇ। ਅੱਲਾਹ ਤੋਂ ਸਵਾ ਮਦਦ ਮੰਗਣਾ ਹਰਾਮ ਹੈ। ਚਲੋ ਦੁਨੀਆਂ 'ਚ ਸ਼ਿਰਕ ਹੋ ਗਿਆ, ਕਿਆਮਤ ਵਾਲੇ ਦਿਨ ਮੈਨੂੰ ਕੋਈ ਮਾਂ ਦਾ ਲਾਲ ਵਿਖਾਇਆ ਕਿ ਸ਼ਿਰਕ ਹੋਣਾ। ਕੁਰਾਨ ਹਦੀਸ ਤੋਂ ਇੱਕ ਦਲੀਲ ਪੇਸ਼ ਕਰ ਦਿਓ ਕਿ ਕਿਆਮਤ ਵਾਲੇ ਦਿਨ ਸ਼ਿਰਕ ਹੋਵੇਗਾ। ਇਹ ਚਵਲ ਜਿਸ ਮਾਰਨੀ ਹੈ ਦੁਨੀਆਂ ਤੇ ਮਾਰਨੀ ਹੈ, ਕਿਆਮਤ ਵਾਲੇ ਦਿਨ ਕੋਈ ਸ਼ਿਰਕ ਨਹੀਂ ਹੋਣਾ।
ਜਿਹਦੀ ਮਜਾਲ ਉੱਥੇ ਸ਼ਿਰਕ ਕਰੇ ਤੇ ਜੇ ਨਬੀਆਂ ਕੋਲ ਜਾਣਾ ਸ਼ਿਰਕ ਹੁੰਦਾ ਮਦਦ ਮੰਗਣੀ ਸ਼ਿਰਕ ਹੁੰਦੀ ਆ ਉਹਦੇ ਵੇਲੇ ਇਹ ਨਬੀਆਂ ਨਬੀਆਂ ਕੋਲ ਨਾ ਜਾਂਦੇ ਲੋਕ ਬਲੀਆਂ ਦੇ ਵਿੱਚ ਹੀ ਪੀਰਾਂ ਦੇ ਵਿੱਚ ਹੀ ਫਕੀਰਾਂ ਦੇ ਵਿੱਚ ਹੀ ਆਲਮਾਂ ਦੇ ਵਿੱਚ ਹੀ ਤੇ ਜੇ ਮੇਰੀ ਗੱਲ ਨਹੀਂ ਮੰਨਦਾ ਨਾ ਪਾਗਲ ਲੈ ਜਾ ਕਿਸੇ ਮੌਲਵੀ ਨੂੰ ਪੁੱਛੋਗੇ ਮੌਲਵੀ ਜੀ ਕਿਆਮਤ ਵਾਲੇ ਦਿਨ ਤੁਸੀਂ ਅੰਬੀਆ ਕੋਲ ਮਦਦ ਲੈਣ ਜਾਓਗੇ ਕਿ ਨਹੀਂ ਲੋ ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ ਮੌਲਵੀ ਨਹੀਂ ਦਿਖੇ ਹੱਕ ਤੇ ਇਹ ਵੇਲਾ ਮੁੜ ਮਰਦ ਬਣਿਆ ਕਿ ਜੀ ਸਾਰੀ ਜਾਨ ਜਾਏ ਮੈਂ ਨਹੀਂ ਦਿੱਤਾ ਮਰਦਾਂ ਦੀ ਗੱਲ ਤੇ ਇਹ ਕਿ ਲਿਖ ਕੇ ਦੇਵੇ ਆ ਜੀ ਲੋ ਸਾਰਾ ਜਾਨ ਕਿਆਮਤ ਵਾਲੇ ਦਿਨ ਜਾਏਗਾ ਮੈਂ ਨਹੀਂ ਦਿੱਤਾ ਮਗਰ ਕੋਈ ਨਹੀਂ ਲਿਖੀ ਤੇ ਜੇ ਜਾਣਾ ਹੈ ਤੇ ਪਤਾ ਲੱਗ ਜਾਣਾ ਸੁਖੀਆਂ ਦਾ ਮਸਲਕ ਸੱਚਾ ਹੈ ਸਾਡਾ ਮਸਲਕ ਉਹ ਹੈ ਜਿਹੜਾ ਅੱਲਾ ਦਾ ਕੁਰਾਨ ਹੈ ਨਬੀ ਦਾ ਫਰਮਾਨ ਹੈ ਸਾਡਾ ਮਸਲਕ ਸੱਚਾ ਹੈ ਜਾਣਾ ਸ਼ਿਰਕ ਦਾ ਹਾਂ ਸ਼ਿਰਕ ਕਦੋਂ ਹੈ ਜਦੋਂ ਇਲਾਹ ਸਮਝ ਕੇ ਮਦਦ ਮੰਗੇ ਜੇ ਇਲਾਹ ਨਾ ਸਮਝਿਆ ਕਿ ਤੈਨੂੰ ਅੱਲਾ ਨੇ ਕਮਾਲ ਦਿੱਤਾ ਹੈ ਸਾਡੀ ਮਦਦ ਕਰ ਜਿਵੇਂ ਦੌਲਤ ਦੌਲਤਮੰਦ ਨੂੰ ਦੌਲਤ ਦੇਣ ਵਾਲਾ ਅੱਲਾ ਹੈ ਤੇ ਕੋਈ ਮਸਕੀਨ ਹੈ ਜਨਾਬ ਮੈਂ ਗਰੀਬ ਹਾਂ ਕੁਝ ਮੇਰੀ ਮਦਦ ਫਰਮਾ ਦਿਓ ਉਹਦੇ ਕੋਲੋਂ ਮਦਦ ਮੰਗਣਾ ਸ਼ਿਰਕ ਨਹੀਂ ਕਿਉਂ ਆਖਿਆ ਤੈਨੂੰ ਰੱਬ ਨੇ ਦਿੱਤਾ ਹੈ ਅਸੀਂ ਨਬੀਆਂ ਕੋਲ ਜਾਂਦੇ ਹਾਂ ਸਰਕਾਰ ਕੋਲੋਂ ਮੰਗਦੇ ਇਸ ਵਾਸਤੇ ਸੋਹਣਿਆ ਤੈਨੂੰ ਅੱਲਾ ਨੇ ਸ਼ਾਨ ਦਿੱਤੀ ਇਸ ਵਾਸਤੇ ਕਰਮ ਕੀ ਨਜ਼ਰ ਹਮਰ ਖੁਦਾ ਮੈਂ ਉਸ ਨਾਲ ਅੱਲਾ ਨੂੰ ਮੰਨਦਾ ਚਾਹੁੰਦਾ ਮੈਂ ਕਿਹਾ ਮੌਲਵੀ ਅੱਲਾ ਨੂੰ ਕਿਹਾ ਗਿਆ
ਜਨਮ ਤੋਂ ਤਰੰਗ ਜਨਮ ਦੇ ਮੈਂ ਕਿਹਾ ਜਿਹੜੀ ਜਿੰਮੇਦਾਰ ਬੜਾ ਹੌਕਾ ਮਾਰ ਕੇ ਜਨਮ ਦਾ ਨਾਂ ਦਿੰਦੇ ਅੱਲਾ ਜੰਗੀ ਸਾਹ ਤੋਂ ਸਾਰੇ ਬੰਦੇ ਐਵੇਂ ਪਸੀਨੇ ਪਸੀਨੇ ਹੋ ਜਾਂਦੇ ਅੱਲਾ ਗੁਰੂ ਸਾਹਿਬ ਤੋਂ ਖੂਬ ਮਾਰੇ ਸਾਰੀ ਜ਼ਿੰਦਗੀ ਚੱਲ ਜਾਏ ਮੈਂ ਕਿਹਾ ਜਿਸ ਦਿਨ ਜਾਣ ਨੂੰ ਬੰਦਾ ਪੈਰਾਂ ਤੋਂ ਭਾਰ ਪਾ ਗਿਆ ਮੈਂ ਰੱਬ ਨੂੰ ਮੰਨਣਾ ਪੁੱਛਾਂਗਾ ਕਿਵੇਂ ਮੰਨਦਾ
ਮੌਲੀ ਫਰਿਸ਼ਤੇ ਵੇਖੇ ਜੇ ਕਿ ਨਹੀਂ, ਮੈਂ ਕਿਹਾ ਜਿੰਨ ਵੇਖੇ ਜੇ ਕਿ ਨਹੀਂ, ਮੈਂ ਕਿਹਾ ਸ਼ੈਤਾਨ ਵੇਖਿਆ ਜੇ ਕਿ ਨਹੀਂ, ਮੈਂ ਕਿਹਾ ਜੰਨਤ ਵੇਖੀ ਜੇ ਕਿ ਨਹੀਂ, ਮੈਂ ਕਿਹਾ ਦੋਜ਼ਖ ਵੇਖਿਆ ਜੇ ਕਿ ਨਹੀਂ, ਮੈਂ ਕਿਹਾ ਰੱਬ ਵੇਖਿਆ ਜੇ ਕਿ ਨਹੀਂ, ਮੈਂ ਕਿਹਾ ਮੰਨਦਾ ਨਹੀਂ। ਜਿਹੜਾ ਜ਼ਬਾਨੇ ਮੁਸਤਫਾ ਤੇ ਇਤਮਾਦ ਕਰੇਗਾ, ਜਿਹਦਾ ਨਬੀ ਨਾਲ ਤਲਕ ਹੈ ਉਹ ਈਮਾਨ ਵਾਲਾ, ਜਿਹੜਾ ਨਬੀ ਤੋਂ ਦੂਰ ਹੈ ਈਮਾਨ ਵਾਲਾ। ਜਿਹੜੇ ਜਨਮ ਤੋਂ ਤੰਗ ਹੋਗੇ ਤੁਸਾਂ ਜਾਣੇ ਸਾਨੂੰ ਵੀ ਜਿਸ ਪਿੰਡ ਨਹੀਂ ਜਾਣਾ ਰਾਹ ਵੀ ਪੁੱਛਣਾ। ਮੈਂ ਕੁਰਾਨ ਪੇਸ਼ ਕਰਨਾ, ਅਸਾਂ ਨਹੀਂ ਜਾਣਾ। ਮੈਂ ਐਵੇਂ ਗੱਲ ਨਹੀਂ ਕਦੀ ਕੀਤੀ। ਕੁਰਾਨ ਕਹਿੰਦਾ ਜੰਨਤ ਰਸੂਲ ਜੰਨਤ ਰਸੂਲ ਸਾਡੀ ਸਰਕਾਰ ਤਕਸੀਮ ਕਰਨ ਵਾਲੇ ਨੇ, ਅਸਾਂ ਬਹਾਰਾ ਲੈ ਕੇ ਗੁਨਾਹਗਾਰ ਸ਼ਰਤੇ ਵਿੱਚ ਮਰੇ ਬਾਜ ਨਹੀਂ। ਇਹਦਾ ਮਤਲਬ ਇਹ ਨਹੀਂ ਜੋ ਕਰਦਾ ਰਹੇ ਕਿ ਸ਼ਾਹ ਯਾਰ ਪੀਰ ਆ ਗਿਆ ਸਾਡਾ ਕੰਮ ਠੀਕ ਹੋ, ਨਹੀਂ ਮਰੇ ਇਮਾਨ ਤੇ ਤਸਲਸਲ ਗੁਨਾਹਾਂ ਦਾ ਵੀ ਠੀਕ ਨਹੀਂ। ਮੇਰਾ ਨੂਰ ਪਾਕ ਰੇਮਾਂ ਤੇ ਪਾਕ ਪੁਸ਼ਤਾਂ ਵਿੱਚ ਲੁੱਟ ਕੇ ਲੁਕਦਾ ਹੋਇਆ, ਪਾਕ ਰੇਮਾਂ ਤੇ ਪਾਕ ਪੁਸ਼ਤਾਂ ਵਿੱਚ ਮੇਰਾ ਨੂਰ ਮੁੰਤਕਿਲ ਹੁੰਦਾ ਹੋਇਆ ਆਇਆ। ਮੁਸਲਮਾਨ ਜ਼ਰਾ ਤਵੱਜੋ ਨਾਲ, ਮੁੰਤਕਿਲ ਹੁੰਦਾ ਹੋਇਆ ਯਾ ਅੱਲਾ, ਫਿਰ ਯਾ ਰਸੂਲਾ, ਫਿਰ ਫਰਮਾਇਆ ਮੇਰੇ ਬਾਪ ਦੀ ਪੁਸ਼ਤ ਵਿੱਚ ਆਇਆ, ਫਿਰ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ, ਫਿਰ ਮੈਂ ਮਾਂ ਦੇ ਰਹਿਮੇ ਅੰਦਰ ਵਿੱਚ ਪਹੁੰਚਿਆ, ਫਿਰ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ। ਮੁਸਲਮਾਨ ਭਾਈਓ, ਸ਼ਾਬਤ ਹੋ ਗਿਆ ਮੁਸਲਮਾਨ ਭਾਈਓ, ਇਹ ਤਮਾਮ ਮੇਰੇ ਨਬੀ ਨੇ ਫਰਮਾਇਆ, ਪਾਕ ਰੇਗਾ ਤੇ ਪਾਕ ਪੁਸ਼ਤਾਂ ਵਿੱਚ ਮੇਰਾ ਨੂਰ ਆਇਆ। ਇਹ ਤੇ ਵੀ ਗੱਲ ਕਰ ਜਾ, ਨਹੀਂ ਨਵੀਂ ਦੇ ਮਾਂ ਪਿਓ ਮੁਸਲਮਾਨ ਨਹੀਂ ਸਨ, ਆਪਣੀ ਮਾਂ ਦੇ ਭਾਵੇਂ 50-60 ਸਹੁਰੇ ਹੋਣ, ਅਗਲਾ ਬੇਬੇ ਦੀ ਗੱਲ ਹੀ ਹੋ ਗਈ। ਮੈਂ ਤੇ ਐਵੇਂ ਹਾਦਸਾਤੀ ਤੌਰ ਤੇ ਆ ਗਿਆ ਜੀ, ਉਹਨਾਂ ਦਾ ਇਮਾਨ ਸਾਬਤ ਨਹੀਂ ਸੀ। ਮੈਂ ਕਿਹਾ ਮੈਂ ਸਾਬਤ ਕਰਨਾ, ਉਹਨਾਂ ਦਾ ਇਮਾਨ ਸਾਬਤ ਨਹੀਂ, ਅੱਲਾਹ ਦਾ ਕੁਰਾਨ ਗਵਾਹ ਹੈ। ਫਰਮਾਇਆ ਲਕਦ ਬਦਲਨਾਹੁ ਅਲਲ ਮੁਮਿਨੀਨ ਇਸ ਬਾਸਾ ਫੀਹਿਮ ਰਸੂਲਾ, ਅੱਲਾਹ ਨੇ ਉਹਨਾਂ ਤੇ ਇਹਸਾਨ ਫਰਮਾਇਆ, ਫੀਹਿਮ ਉਹਨਾਂ ਦੇ ਵਿੱਚ, ਉਹਨਾਂ ਦੇ ਵਿੱਚ ਮੇਰਾ ਨਬੀ ਆਇਆ ਹੈ, ਤੇ ਜਿਹਨਾਂ ਦੇ ਵਿੱਚ ਨਬੀ ਆਵੇ, ਕੁਰਾਨ ਕੀ ਆਂਦਾ ਪਿਆ, ਹੱਤਾ ਯਮੀਜ਼ ਅਲ ਖਬੀਸ ਮਿਨ ਤੈਯਬ, ਪਾਕ ਅਲੈਦਾ ਤੇ ਪਲੀਤ ਹੈ ਦਾ ਪਾਕ ਹੁੰਦੇ ਨੇ ਜਿਹਨਾਂ ਦੇ ਵਿੱਚ ਨਬੀ ਹੋਵੇ, ਹੱਤਾ ਯਮੀਜ਼ ਅਲ ਖਬੀਸ ਮਿਨ ਤੈਯਬ, ਪਾਕ ਅਲੈਦਾ ਤੇ ਪਲੀਤ ਅਲੈਦਾ। ਯਾ ਅੱਲਾ ਪਾਕ ਨਾਲੇ ਦੁੱਧ ਪਾਉਣਾ ਹੋਵੇ ਤੇ ਬਰਤਨ ਸਾਫ ਵੇਖੋ, ਨੂਰੇ ਮੁਸਤਫਾ ਰੱਖਣਾ ਹੋਵੇ ਤੇ ਰੱਬ ਨੇ ਬਰਤਨ ਵੇਖੇ ਹੀ ਨਾ।
نہیں کلمہ نہیں نہ پڑھیا کلمہ نہیں نہ پڑھیا تر مذہب سن گل کر یا مشرک سن بہت برا سن یا دو گروہ کتابی کافا سن یہودی عیسائی تر اگر میرا نبی میرے نبی کے ترے خلاف سن یہودی بھی عیسائی بھی تو مشرک بھی کتابی کافر اور غیر کتابی یعنی کافر بھی تو مشرک دونوں خلاف سن اگر میرا نبی دے والدین دے عیسائی تے عیسائی آخر سی سانو کرنے واسطے آدھے ہو پے تو اپنے ماں پیو تو پھر تھی آپ عیسائی کے پتر مگر پوری جتنی ہسٹری ہے تلاش کرو تمہیں ایک جملہ بھی کسی عیسائی سے یہ نہیں ملے گا کوئی دعوی نہیں کر سکتا کیوں عیسائی نہیں سی حضور دے والدین عیسائی نہیں سی اگر یہودی ہوں تو یہودیاں مہنا دینا سی تو جناب تے ماں پیو تو آپ یہودی سن سانو بھی آتے ہوں ایمان رکھنا کافی باقی رہا کلمہ میں بخا دینا کلمہ پڑھنا میں بخا دینا کلمہ نہ بخاوا حدیث نہ بخاوا مجھے قصائص الکبرى علامہ جلال الدین سیوطی رحمت اللہ علیہ کون سیوطی جن نے چار ذاتی نظر نال 70 مرتبہ نبی کی زیارت کی سبحان اللہ او امام آپ حدیث نقل کر دیں گل غلط ہوئے 10 لاکھ انعام دے دیں گے دیکھنا ہوئے تشریف لیا حضرات فقیر وخا دے گئے کہ خیال میں دین کو قصائص الکبرى ہوئے کٹ کے بھی ہوئے نا لبے تو میں بھی میرے کو تشریف لیا جی کرائے کا ڈر ہوئے جوابی لفافہ لے دینا فقیر صفا پوتو سے کرا کے جوابی لفافہ جوید پا کے بھیجنا یہ میری مذہبی ذمہ داری حدیث میرا ذمہ ہو نہ بخاوا عدالت کیس کر لو 10 لاکھ روپیہ دے دے گا جڑا 50 روپیہ کی کھالا تیل والے گھروں باہر دبا ہوا وہ 10 لاکھ تھوڑا تو نہیں حضرت ام المؤمنین عائشہ صدیقہ رضی اللہ تعالیٰ عنہ سب کہو رضی اللہ تعالیٰ آپ بیٹھے ہوئے آپ فرماتے ہیں میں کہ سر میرے سرکار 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 امام الانبیاء سی سوزے جاندے میں حضور نے فرمایا عائشہ تے بہو الحجون مقام ہوتے فرمایا میں بیٹھ گئی آپ نے فرمایا عائشہ سے بیٹھے ہیں جس نے بیٹھے تھے حضور میرے کو لوگ غائب ہو جا کے کچھ بڑی دیر تو بعد واپس تشریف لے آئے کہ آپ کا چہرہ مبارک کھلے ام المومنین فرماتی ہے میں پوچھا سر تاج من اللہ کے پیارے رسول چہرہ بہت کھلیا کھلیا فرمایا عائشہ میں اپنی ماں کی قبر پہ گیا ہوں عرض کی تھی سرداج امام پھر عرض کی تھی جس لے ام المومنین عرض کر دیا نے آقا پھر اللہ دے رسول پھر فرمایا میں اپنی والدہ واسطے دعا کی تھی وہ زندہ ہو گئی انہوں نے زندہ کر کے میں کلمہ پڑھایا میں کلمہ پڑھا کے لگایا ہوں اس واسطے میں خوش ہوں کہ میں والدہ نے بھی کلمہ پڑھا لے مسلمان بھائی ہو ساجی کے کار بندر نے کہ کی کہ کلمہ تاہی پڑھایا گا زندہ کر کے کہ جی انہوں نے نہیں پڑھیا کہ کافہ فن مادتا اعتراض ہوں دینا وہ دا جواب رکھ کرنا پیا توجہ فرمایا فرمایا کافہ کہتے نہیں امام کو بھی اگے ہے ازاز بخشی اپنی امت میں داخل کرنا یا کلمہ پڑھایا اپنی امت میں داخل کرنے والے نہ کہ ایمان والے کرنے والے شاہ جی پھر کا دین سے میں کیا کی اکھے نبی پاک نے رابطی بار کا چل دیتا یا اللہ میں ماں دی قبر تے جانا چاہنا ہاں میں کیا ہے اکھے اللہ نے اکھا میں لگا جاتا سونے دعائے مغفرت رکھوں گی مغفرت دی دعا نہ مانگی ہوتا کہ نبی نے فرمایا ٹھیک ہے کیا حدیث ہے آخر پھر ثابت ہو گیا نا جی مسلمان ہوں دیتے پھر دعا دی اجازت ملتی نہ میں کیا اگر اس گل کا دلیل نہ میں دعا دی اجازت نہ ملنا دعا
دعائے بخشش نہ کرنا کفر دی دلیل ہے تے تواڈے جڑے مرن دے مان مر گئے نے انہاں تے منگ دے ہو اپنے واسطے تسی نہیں منگدے کیا انہاں نوں کافر سمجھدے آگے نہ نہیں یہ کلے ثابت ہی نہیں میں کہ تسی نہیں نہ منگدے کہ نہیں میں کہ کی سمجھدے انہاں نوں تسی جو اپنے جڑے مان جاندے نے دعا نہیں منگدے انہاں واسطے کیوں نہیں منگدے کافر سمجھدے ہو آؤ میں تینوں سارے دعا کر یا اللہ نے ماں کی قبر تے جانا جانا رب آخیا سونے لگا جا دعائے بخش نہ مانگ کیوں آخیا پیارے آدت پیارے میرے پیارے حبیب صلی اللہ علیہ وسلم سونے دعائے بخش نہ مانگی کیوں بخش ہو گیا منگی دے جڑا گنہگار چلو ساری میں کیا انہوں نے دسا کیوں کیوں جو آتا ہے اجازت میں کیا نبی نے رب کو اجازت مانگی یا اللہ میں مان